ਵਾਹਿਗੁਰੂ जी का खालसा वाहिगुरू जी की फतेह। वर्ल्ड न्यूज़ देख रहे सारे दर्शकों का स्वागत है। मैं हाँ गुरिंदर सिंह। खबरों की शुरुआत कर लेंगे हाँ हैडलाइनस के नाल। जापान ਦੇ ਵਿੱਚ ਭੂਚਾਲ ਕਾਰਨ 64 ਲੋਕਾਂ ਦੀ ਹੋਈ ਮੌਤ। ਬਚਾਅ ਕਾਰਜਾਂ ਦੇ ਵਿੱਚ ਰੁੱਝੀ ਜਾਪਾਨ ਡਿਫੈਂਸ ਫੋਰਸ ਅਜੇ ਵੀ ਕਈ ਲੋਕਾਂ ਦੇ ਮਲਬੇ ਹੇਠ ਦਬੇ ਹੋਣ ਦਾ ਖਦਸ਼ਾ। ਹਨੇਡਾ ਹਵਾਈ ਅੱਡੇ ਦੇ ਰਨਵੇ ਉੱਤੇ ਦੋ ਜਹਾਜ਼ਾਂ ਵਿਚਾਲੇ ਟੱਕਰ। ਕੋਸਟ ਗਾਰਡ ਜਹਾਜ਼ ਦੇ ਵਿੱਚ ਸਵਾਰ ਚਾਲਕ ਦਲ ਦੇ 5 ਮੈਂਬਰਾਂ ਦੀ ਹੋਈ ਮੌਤ। रूसी फौज ने यूक्रेन उत्ते अपने हमलिਆਂ ਨੂੰ ਕੀਤਾ ਹੋਰ ਤੇਜ਼। ਤਾਜ਼ਾ ਹਮਲੇ ਦੇ ਵਿੱਚ ਯੂਕਰੇਨ ਦੇ 5 ਨਾਗਰਿਕਾਂ ਦੀ ਮੌਤ, 130 ਤੋਂ ਵੱਧ ਜ਼ਖਮੀ। लेबनान ਦੀ ਰਾਜਧਾਨੀ ਬੇਰੂਤ ਵਿੱਚ ਧਮਾਕਾ। ਹਮਾਸ ਦੇ ਉਪ ਮੁਖੀ ਸਮੇਤ 4 ਹੋਰ ਲੋਕਾਂ ਦੀ ਹੋਈ ਮੌਤ। ਇਸ ਹਮਲੇ ਪਿੱਛੇ ਇਜ਼ਰਾਈਲ ਦਾ ਹੱਥ ਹੋਣ ਦਾ ਸ਼ੱਕ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਨਵੇਂ ਸਾਲ ਦੇ ਦਿਨ ਜਾਪਾਨ ਦੇ ਵਿੱਚ ਲਗਾਤਾਰ 155 ਵਾਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਜਿਸ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੁਣ 64 ਹੋ ਚੁੱਕੀ ਹੈ। ਮਲਬਾ ਤੇ ਟੁੱਟੀਆਂ ਸੜਕਾਂ ਬਚਾਅ ਕਾਰਜਾਂ ਦੇ ਵਿੱਚ ਰੁਕਾਵਟ ਪਾ ਰਹੀਆਂ ਨੇ। ਭੂਚਾਲ ਨੇ ਏਸ਼ਿਕਾਵਾ ਪ੍ਰਾਂਤ ਦੇ ਵਾਜੀਮਾ ਸ਼ਹਿਰ ਦੇ ਵਿੱਚ ਕਈ ਇਮਾਰਤਾਂ ਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਦੇ ਨਾਲ ਹੀ ਕਈ ਇਲਾਕਿਆਂ ਵਿੱਚ ਅੱਗ ਵੀ ਲੱਗੀ ਹੈ। ਹਾਲਾਂਕਿ ਹੁਣ ਤੱਕ ਹੋਏ ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾਇਆ ਗਿਆ। ਜਾਪਾਨ ਦੇ ਮੌਸਮ ਵਿਭਾਗ ਨੇ ਭੂਚਾਲ ਤੋਂ ਬਾਅਦ ਵੀਰਵਾਰ ਨੂੰ ਰੁਕ ਕੇ ਮੀਂਹ ਦੇ ਨਾਲ ਜ਼ਮੀਨ ਖਿਸਕਣ ਦੀ ਸੰਭਾਵਨਾ ਜਤਾਈ ਹੈ। ਜਾਪਾਨ ਡਿਫੈਂਸ ਫੋਰਸ ਨੂੰ ਬਚਾਅ ਕਾਰਜਾਂ ਲਈ ਨੁਕਸਾਨੇ ਗਏ ਇਲਾਕਿਆਂ ਵਿੱਚ ਭੇਜਿਆ ਗਿਆ ਹੈ। ਉਹ ਹੈਲੀਕਾਪਟਰਾਂ ਦੇ ਰਾਹੀਂ ਨੁਕਸਾਨੇ ਗਏ ਇਲਾਕਿਆਂ ਦੇ ਵਿੱਚ ਲੋਕਾਂ ਤੱਕ ਜ਼ਰੂਰੀ ਵਸਤੂਆਂ ਪਹੁੰਚਾਉਣਗੇ। ਸਥਾਨਕ ਅਧਿਕਾਰੀਆਂ ਨੇ ਕੇਂਦਰ ਸਰਕਾਰ ਨੂੰ ਬਚਾਅ ਮਿਸ਼ਨ ਲਈ ਡਿਫੈਂਸ ਫੋਰਸਸ ਦੇ ਜਵਾਨ ਭੇਜਣ ਦੀ ਬੇਨਤੀ ਕੀਤੀ ਸੀ। ਬੁੱਧਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਜਾਪਾਨ ਦੇ ਪ੍ਰਧਾਨ ਮੰਤਰੀ ਫੂਮੀਓ ਕਿਸ਼ਿਦਾ ਨੇ ਕਿਹਾ ਹੈ ਕਿ ਸਰਕਾਰ ਨੇ ਨੁਕਸਾਨੇ ਗਏ ਖੇਤਰਾਂ ਦੇ ਵਿੱਚ ਬਚਾਅ ਕਾਰਜ ਕਰਨ ਵਾਲੇ ਡਿਫੈਂਸ ਫੋਰਸ ਦੇ ਜਵਾਨਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈ। ਨਗਰ ਨਿਗਮ ਅਧਿਕਾਰੀਆਂ ਨੇ ਦੱਸਿਆ ਕਿ ਭੂਚਾਲ ਕਾਰਨ ਇਮਾਰਤਾਂ ਦੇ ਢਹਿ ਜਾਣ ਕਰਕੇ ਲੋਕ ਅਜੇ ਵੀ ਮਲਬੇ ਹੇਠ ਦਬੇ ਹੋਏ ਹੋ ਸਕਦੇ ਨੇ। ਜਾਪਾਨ ਦੀ ਰਾਜਧਾਨੀ ਦੇ ਹਨੇਡਾ ਹਵਾਈ ਅੱਡੇ ਦੇ ਰਨਵੇ ਉੱਤੇ ਮੰਗਲਵਾਰ ਨੂੰ ਇੱਕ ਯਾਤਰੀ ਜਹਾਜ਼ ਅਤੇ ਕੋਸਟ ਗਾਰਡ ਜਹਾਜ਼ ਦੀ ਟੱਕਰ ਹੋ ਗਈ ਹੈ, ਜਿਸ ਕਾਰਨ ਦੋਵੇਂ ਜਹਾਜ਼ਾਂ ਵਿੱਚ ਅੱਗ ਲੱਗ ਗਈ। ਇਸ ਘਟਨਾ ਵਿੱਚ ਛੋਟੇ ਜਹਾਜ਼ ਦੇ ਵਿੱਚ ਸਵਾਰ 5 ਯਾਤਰੀਆਂ ਦੀ ਮੌਤ ਹੋਈ ਹੈ। ਟਰਾਂਸਪੋਰਟ ਮੰਤਰੀ ਨੇ ਪੁਸ਼ਟੀ ਕੀਤੀ ਹੈ ਕਿ ਜਾਪਾਨ 에ਅਰਲਾਈਨਸ ਦੇ ਜਹਾਜ਼ ਦੇ ਵਿੱਚ ਸਵਾਰ ਸਾਰੇ 379 ਲੋਕ ਜਹਾਜ਼ ਨੂੰ ਅੱਗ ਲੱਗਣ ਤੋਂ ਪਹਿਲਾਂ ਸੁਰੱਖਿਅਤ ਬਾਹਰ ਕੱਢ ਲਏ ਗਏ ਸਨ। ਉਨ੍ਹਾਂ ਦੱਸਿਆ ਹੈ ਕਿ ਕੋਸਟ ਗਾਰਡ ਜਹਾਜ਼ ਦਾ ਪਾਇਲਟ ਤਾਂ ਬਚ ਗਿਆ, ਪਰ ਚਾਲਕ ਦਲ ਦੇ 5 ਹੋਰ ਮੈਂਬਰਾਂ ਦੀ ਮੌਤ ਹੋਈ ਹੈ। ਜਾਪਾਨ ਦੀ ਕਿਓਡੋ ਨਿਊਜ਼ ਏਜੰਸੀ ਨੇ ਕਿਹਾ ਹੈ ਕਿ ਕੋਸਟ ਗਾਰਡ ਜਹਾਜ਼ ਨੇ ਖੇਤਰ ਵਿੱਚ ਸੋਮਵਾਰ ਨੂੰ ਆਏ ਸ਼ਕਤੀਸ਼ਾਲੀ ਤੂਫਾਨ ਅਤੇ ਭੂਚਾਲ ਤੋਂ ਬਾਅਦ ਪ੍ਰਭਾਵਿਤ ਨਿਵਾਸੀਆਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਲਈ ਨਿਗਾਟਾ ਜਾਣਾ ਸੀ। ਵਾਈਸ ਕਮਾਂਡਰ ਯੋਸ਼ੀਓ ਸੇਗੂਚੀ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਤੱਟ ਰੱਖਿਅਕ ਪਾਇਲਟ ਨੇ ਆਪਣੇ ਕੇਂਦਰ ਨੂੰ ਸੂਚਨਾ ਦਿੱਤੀ ਕਿ ਵਪਾਰਕ ਜਹਾਜ਼ ਦੇ ਨਾਲ ਟਕਰਾਉਣ ਤੋਂ ਬਾਅਦ ਉਸਦੇ ਜਹਾਜ਼ ਦੇ ਵਿੱਚ ਧਮਾਕਾ ਹੋਇਆ। ਟਰਾਂਸਪੋਰਟ ਮੰਤਰਾਲੇ ਸ਼ਹਿਰੀ ਹਵਾਬਾਜ਼ੀ ਬਿਊਰੋ ਦੇ ਮੁਖੀ ਨੇ ਕਿਹਾ ਹੈ ਕਿ ਟੱਕਰ ਉਸ ਸਮੇਂ ਹੋਈ ਜਦੋਂ ਜਾਪਾਨ 에ਅਰਲਾਈਨਸ ਦਾ ਜਹਾਜ਼ ਕੈਨੇਡਾ ਦੇ 4 ਰਨਵੇ ਚੋਂ ਇੱਕ ਉੱਤੇ ਉਤਰਿਆ, ਜਿੱਥੇ ਤੱਟ ਰੱਖਿਅਕ ਜਹਾਜ਼ ਉਡਾਣ ਭਰਨ ਦੀ ਤਿਆਰੀ ਕਰ ਰਿਹਾ ਸੀ। ਸਥਾਨਕ ਟੀਵੀ ਚੈਨਲਾਂ ਉੱਤੇ ਪ੍ਰਸਾਰਿਤ ਵੀਡੀਓ ਵਿੱਚ ਜਾਪਾਨ 에ਅਰਲਾਈਨਸ ਦੇ ਜਹਾਜ਼ ਦੇ ਰਨਵੇ ਉੱਤੇ ਉਤਰਨ ਦੌਰਾਨ ਅੱਗ ਅਤੇ ਧੂਏ ਦਾ ਵੱਡਾ ਗੁਬਾਰ ਦਿਖਾਈ ਦਿੱਤਾ। ਇਸ ਤੋਂ ਬਾਅਦ ਜਹਾਜ਼ ਦੇ ਵਿੰਗ ਦੇ ਆਲੇ ਦੁਆਲੇ ਦੇ ਖੇਤਰ ਵਿੱਚ ਅੱਗ ਲੱਗ ਗਈ। 1 ਘੰਟੇ ਬਾਅਦ ਲਈ ਗਈ ਵੀਡੀਓ ਫੁਟੇਜ ਦੇ ਵਿੱਚ ਜਹਾਜ਼ ਪੂਰੀ ਤਰ੍ਹਾਂ ਨਾਲ ਸੜਦਾ ਹੋਇਆ ਨਜ਼ਰ ਆ ਰਿਹਾ ਹੈ। ਹਨੇਡਾ ਜਾਪਾਨ ਦੇ ਸਭ ਤੋਂ ਵਿਅਸਤ ਹਵਾਈ ਅੱਡਿਆਂ ਵਿੱਚੋਂ ਇੱਕ ਹੈ ਅਤੇ ਨਵੇਂ ਸਾਲ ਦੀਆਂ ਛੁੱਟੀਆਂ ਦੌਰਾਨ ਬਹੁਤ ਸਾਰੇ ਲੋਕ ਯਾਤਰਾ ਕਰਦੇ ਹਨ। ਜਾਪਾਨ 에ਅਰਲਾਈਨਸ ਦੇ ਜਹਾਜ਼ ਅਤੇ ਜਾਪਾਨ ਕੋਸਟ ਗਾਰਡ ਦੇ ਜਹਾਜ਼ ਦੀ ਟੱਕਰ ਤੋਂ ਬਾਅਦ ਉਨ੍ਹਾਂ ਦੇ ਵਿੱਚ ਸਵਾਰ ਯਾਤਰੀਆਂ ਵਿੱਚ ਹਫੜਾ ਦਫੜੀ ਮਚ ਗਈ ਸੀ। ਇਸ ਹਾਦਸੇ ਬਾਰੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਸਪਸ਼ਟ ਕੀਤਾ ਹੈ ਕਿ ਜਾਪਾਨ 에ਅਰਲਾਈਨਸ ਦੀ ਉਡਾਣ ਵਿੱਚ ਸਵਾਰ 12 ਆਸਟ੍ਰੇਲੀਅਨ ਨਾਗਰਿਕ ਸੁਰੱਖਿਅਤ ਹਨ। ਐਕਸ ਉੱਤੇ ਪੋਸਟ ਕੀਤੀ ਇੱਕ ਵੀਡੀਓ ਵਿੱਚ ਪ੍ਰਧਾਨ ਮੰਤਰੀ ਅਲਬਾਨੀਜ਼ ਨੇ ਕਿਹਾ ਹੈ ਕਿ ਕੈਨਬਰਾ ਵਿੱਚ ਇਸ ਸੰਕਟ ਅੰਦਰ ਜਾਪਾਨ ਦੁਆਰਾ ਲੋੜੀਂਦੀ ਹਰ ਸਹਾਇਤਾ ਪ੍ਰਦਾਨ ਕਰਨ ਦੀ ਤਿਆਰੀ ਹੈ। ਅਲਬਾਨੀਜ਼ ਨੇ ਕਿਹਾ ਹੈ ਕਿ ਜਾਪਾਨ 에ਅਰਲਾਈਨਸ ਦੀ ਉਡਾਣ ਦੇ ਵਿੱਚ 12 ਆਸਟ੍ਰੇਲੀਅਨ ਨਾਗਰਿਕ ਸਨ। ਉਹ ਸਾਰੇ ਸੁਰੱਖਿਅਤ ਨੇ ਅਤੇ ਉਹਨਾਂ ਸਾਰਿਆਂ ਦਾ ਪਤਾ ਲੱਗ ਗਿਆ ਹੈ।
ਅਲਬਾਨੀਜ਼ ਨੇ ਅੱਗੇ ਕਿਹਾ ਹੈ ਕਿ ਅਸੀਂ ਜਾਪਾਨ ਦੇ ਵਿੱਚ ਆਪਣੇ ਦੋਸਤਾਂ ਪ੍ਰਤੀ ਹਮਦਰਦੀ ਪ੍ਰਗਟ ਕਰਦੇ ਹਾਂ ਜਿਨ੍ਹਾਂ ਨੇ ਭੂਚਾਲ ਦੇ ਪ੍ਰਭਾਵ ਮਗਰੋਂ ਕਾਫੀ ਜਾਨੀ ਨੁਕਸਾਨ ਵੇਖਿਆ ਹੈ। I do want to mention a couple of other things as well before I take questions. One is the plane crash in Japan. Our hearts go out to our friends in Japan, both for the impact of the earthquake that has seen a considerable loss of life. As well, of course, we know that there are ongoing issues as a result of that major earthquake, including the potential for tsunamis and other activity there. And we will provide and have offered whatever support is requested by our friends in Japan. In addition to that, tragically, there was a plane crash at Haneda Airport in Tokyo soon after that earthquake that involved a plane that was providing support for the earthquake with a Japan Airlines flight. We understand that there were 12 Australians on board that Japan Airlines flight, but all of those people are safe and accounted for. However, any Australians in need of emergency consular assistance should contact the Australian Government's 24-hour Consular Emergency Centre on Australian number +61 2 6261 3305. That's from outside Australia or within Australia, 1300 555 135. That's 1300 555 135. I do want to make some comments about the release of documents that takes place every 20 years. ਰੂਸੀ ਫੌਜ ਨੇ ਮੰਗਲਵਾਰ ਨੂੰ ਯੂਕਰੇਨ ਦੇ 2 ਸਭ ਤੋਂ ਵੱਡੇ ਸ਼ਹਿਰਾਂ ਉੱਤੇ ਮਿਜ਼ਾਈਲੀ ਹਮਲੇ ਕੀਤੇ ਨੇ ਜਿਸ ਦੇ ਵਿੱਚ 5 ਲੋਕਾਂ ਦੀ ਮੌਤ ਹੋਈ ਹੈ ਤੇ 130 ਤੋਂ ਵੱਧ ਜ਼ਖਮੀ ਹੋਏ ਨੇ। ਕੀਵ ਦੇ ਵਿੱਚ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਰੂਸ ਯੂਕਰੇਨ ਜੰਗ ਦੇ 2 ਸਾਲ ਪੂਰੇ ਹੋਣ ਵਾਲੇ ਨੇ ਪਰ ਰੂਸੀ ਫੌਜ ਨੇ ਯੂਕਰੇਨ ਦੇ ਸ਼ਹਿਰੀ ਇਲਾਕਿਆਂ ਉੱਤੇ ਫਿਰ ਤੋਂ ਬੰਬਾਰੀ ਤੇਜ਼ ਕਰ ਦਿੱਤੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਰੂਸ ਦੇ ਤਾਜ਼ਾ ਮਿਜ਼ਾਈਲ ਹਮਲੇ ਵਿੱਚ ਕੀਵ ਦੇ ਵਿੱਚ ਕਈ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਹੈ। ਮਿਜ਼ਾਈਲ ਦਾ ਸ਼ਿਕਾਰ ਹੋਈ 9 ਮੰਜ਼ਿਲਾ ਇਮਾਰਤ ਵਿੱਚ 2 ਲੋਕਾਂ ਦੀ ਮੌਤ ਹੋ ਗਈ ਹੈ। ਯੂਕਰੇਨ ਦੇ ਫੌਜ ਮੁਖੀ ਨੇ ਦਾਅਵਾ ਕੀਤਾ ਹੈ ਕਿ ਯੂਕਰੇਨ ਦੀ ਹਵਾਈ ਫੌਜ ਨੇ ਲਗਭਗ 100 ਰੂਸੀ ਕਿੰਜ਼ਲ ਮਿਜ਼ਾਈਲਾਂ ਵਿੱਚੋਂ 10 ਨੂੰ ਨਸ਼ਟ ਕੀਤਾ ਸੀ ਪਰ ਹੋਰ ਮਿਜ਼ਾਈਲਾਂ ਉੱਤਰ ਪੂਰਬੀ ਖੇਤਰ ਦੀ ਸੂਬਾਈ ਰਾਜਧਾਨੀ ਕੀਵ ਅਤੇ ਖਾਰਕੀਵ ਦੇ ਵਿੱਚ ਡਿੱਗੀਆਂ। ਗ੍ਰਹਿ ਵਿਭਾਗ ਨੇ ਕਿਹਾ ਹੈ ਕਿ ਕੀਵ ਅਤੇ ਇਸ ਦੇ ਆਸ-ਪਾਸ ਦੇ ਖੇਤਰ ਵਿੱਚ 4 ਲੋਕਾਂ ਦੀ ਮੌਤ ਹੋਈ ਹੈ ਤੇ ਲਗਭਗ 70 ਲੋਕ ਜ਼ਖਮੀ ਹੋਏ ਨੇ ਜਦਕਿ ਖਾਰਕੀਵ ਖੇਤਰ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਅਤੇ ਕਰੀਬ 60 ਜ਼ਖਮੀ ਹੋਏ। ਇਸ ਦੌਰਾਨ ਰੂਸੀ ਫੌਜ ਨੇ ਪੁਸ਼ਟੀ ਕੀਤੀ ਹੈ ਕਿ ਉਸਨੇ ਯੂਕਰੇਨ ਦੇ ਨੇੜੇ ਸ਼ੀਮਾ ਦੇ ਵਿੱਚ ਆਪਣੇ ਹੀ ਇੱਕ ਪਿੰਡ ਵਿੱਚ ਬੰਬਾਰੀ ਕੀਤੀ ਹੈ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਮੀਡੀਆ ਰਿਪੋਰਟਾਂ ਮੁਤਾਬਕ ਰੂਸੀ ਫੌਜ ਦੇ ਜਹਾਜ਼ਾਂ ਨੇ ਦੱਖਣੀ ਵੋਰੋਨੇਜ਼ ਖੇਤਰ ਦੇ ਇੱਕ ਪਿੰਡ ਉੱਤੇ ਬੰਬਾਰੀ ਕੀਤੀ। ਹਵਾਈ ਫੌਜ ਨੇ ਇਹ ਬੰਬਾਰੀ ਸਥਾਨਕ ਸਮੇਂ ਦੇ ਅਨੁਸਾਰ ਸਵੇਰੇ 9 ਵਜੇ ਦੇ ਕਰੀਬ ਕੀਤੀ। ਇਸ ਦੇ ਵਿੱਚ ਕਿਸੇ ਦੇ ਮਾਰੇ ਜਾਣ ਦੀ ਕੋਈ ਖਬਰ ਨਹੀਂ ਹੈ। ਰੂਸੀ ਸਮਾਚਾਰ ਏਜੰਸੀ ਨੇ ਫੌਜ ਦੇ ਹਵਾਲੇ ਨਾਲ ਦੱਸਿਆ ਕਿ ਇਸ ਘਟਨਾ ਵਿੱਚ 6 ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਸੰਯੁਕਤ ਰਾਸ਼ਟਰ ਨੇ ਯੂਕਰੇਨ ਦੇ ਖਿਲਾਫ ਰੂਸੀ ਹਵਾਈ ਹਮਲਿਆਂ ਦੀ ਸਖਤ ਨਿੰਦਿਆ ਕੀਤੀ ਹੈ। ਮੰਗਲਵਾਰ ਨੂੰ ਜਾਰੀ ਬਿਆਨ ਦੇ ਵਿੱਚ ਸੰਯੁਕਤ ਰਾਸ਼ਟਰ ਦੇ ਇੱਕ ਸੀਨੀਅਰ ਅਧਿਕਾਰੀ ਨੇ ਨਵੇਂ ਸਾਲ ਦੇ ਸ਼ੁਰੂਆਤੀ ਦਿਨਾਂ ਵਿੱਚ ਯੂਕਰੇਨ ਦੇ ਕਈ ਸ਼ਹਿਰਾਂ ਵਿੱਚ ਹੋਏ ਹਮਲਿਆਂ ਉੱਤੇ ਗੁੱਸਾ ਜ਼ਾਹਿਰ ਕੀਤਾ ਹੈ। ਲਗਾਤਾਰ ਤੀਜੇ ਦਿਨ ਰਸ਼ੀਅਨ ਫੈਡਰੇਸ਼ਨ ਦੁਆਰਾ ਵੱਡੇ ਹਵਾਈ ਹਮਲਿਆਂ ਦੇ ਨਤੀਜੇ ਵਜੋਂ ਬਹੁਤ ਸਾਰੇ ਬੱਚਿਆਂ ਸਮੇਤ ਮੌਤਾਂ ਹੋਈਆਂ ਨੇ ਅਤੇ ਘਰਾਂ ਦੀ ਤਬਾਹੀ ਹੋਈ ਹੈ। ਮਨੁੱਖਤਾਵਾਦੀ ਕੋਆਰਡੀਨੇਟਰ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਰਾਜਧਾਨੀ ਕੀਵ ਦੇ ਕਈ ਹਿੱਸਿਆਂ ਵਿੱਚ ਸਥਿਤੀ ਬੇहद ਚਿੰਤਾਜਨਕ ਹੈ। ਜ਼ਿਕਰਯੋਗ ਹੈ ਕਿ ਠੰਡ ਦੇ ਮੌਸਮ ਕਾਰਨ ਯੂਕਰੇਨ ਦੇ ਕੁਝ ਖੇਤਰਾਂ ਵਿੱਚ ਤਾਪਮਾਨ -20 ਡਿਗਰੀ ਸੈਲਸੀਅਸ ਤੱਕ ਡਿੱਗਣ ਦੀ ਉਮੀਦ ਹੈ ਜਿਸ ਨਾਲ ਸਥਾਨਕ ਲੋਕਾਂ ਲਈ ਸਥਿਤੀਆਂ ਹੋਰ ਵੀ ਚੁਣੌਤੀਪੂਰਨ ਹੋ ਜਾਣਗੀਆਂ। Turning to Ukraine, our humanitarian colleagues tell us that attacks continue today with vast aerial assaults in several regions causing death, including several children, and destruction of homes and other civilian infrastructure. The capital, Kyiv, and the city of Kharkiv in the east have been most impacted in today's attack, and damages have been reported in 9 of the capital's 10 districts. In a statement, the humanitarian coordinator for Ukraine, Denise Brown, condemned the attacks, noting that civilians in Kyiv and in the Donetsk region were left without electricity or water, while temperatures are forecasted to reach -20 degrees Celsius this week.
Our humanitarian colleagues also point out that today's strikes follow the pattern of the latest wave of attacks on populated areas in the country since the 29th of December. We, along with our partners, are on site and have been providing emergency assistance, supporting civilians whose homes were damaged or destroyed in many parts of Ukraine. And in Kyiv today, 8 organizations are providing construction materials for rapid repairs of homes, first aid, and psychological support, complementing efforts from authorities. And in Kharkiv, humanitarians are provided medical and psychological aid, hot meals and drinks, blankets, and materials for emergency repairs. On the response front, on the last day of 2023, the 105th Humanitarian Interagency Humanitarian Convoy successfully delivered aid to nearly 1,500 civilians in a frontline town in Kharkiv region. The convoy brought essential supplies, including food baskets, hygiene supplies, kits for people with special needs, older people, and essential female kits, as well as emergency shelter kits. In total, humanitarians have reached nearly 11 million people in Ukraine in 2023, with almost 1 million in the Kharkivska Oblast alone. And as you know, on Friday afternoon, the Security Council held a meeting on Ukraine as well, and on Saturday, Mr. Kerry briefed on Friday, and he briefed again on Saturday, this time noting the attacks that have happened on towns across Ukraine and then on locations in the Belgorod city in Russia. ਇਜ਼ਰਾਈਲ ਅਤੇ ਹਮਾਸ ਵਿਚਾਲੇ ਜੰਗ ਜਾਰੀ ਹੈ। ਇਸ ਦੌਰਾਨ ਬੇਰੂਤ ਵਿੱਚ ਧਮਾਕਾ ਹੋਇਆ, ਜਿਸ ਦੇ ਵਿੱਚ ਫਲਸਤੀਨੀ ਸਮੂਹ ਹਮਾਸ ਦਾ ਉਪ ਮੁਖੀ ਮਾਰਿਆ ਗਿਆ। ਹਮਾਸ ਅਤੇ ਹਿਜ਼ਬੁੱਲਾ ਦੇ ਅਧਿਕਾਰੀਆਂ ਨੇ ਇਸ ਦੀ ਪੁਸ਼ਟੀ ਕੀਤੀ ਹੈ। ਹਮਾਸ ਦੇ ਉਪ ਮੁਖੀ ਦੇ ਨਾਲ ਹੋਰ ਲੋਕ ਵੀ ਮਾਰੇ ਗਏ ਨੇ। ਹਿਜ਼ਬੁੱਲਾ ਦਾ ਦੋਸ਼ ਹੈ ਕਿ ਇਹ ਡਰੋਨ ਹਮਲਾ ਸੀ। ਇਸ ਹਮਲੇ ਦੇ ਪਿੱਛੇ ਇਜ਼ਰਾਈਲ ਦਾ ਹੱਥ ਹੋ ਸਕਦਾ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ। ਹਿਜ਼ਬੁੱਲਾ ਦੇ ਨੇਤਾ ਸੈਯਦ ਹਸਨ ਨਸਰੁੱਲਾ ਨੇ ਲੈਬਨਾਨ ਦੇ ਵਿੱਚ ਫਲਸਤੀਨੀ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਇਜ਼ਰਾਈਲੀ ਹਮਲਿਆਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਸਹੁੰ ਖਾਧੀ ਹੈ। ਹਮਾਸ ਦੇ ਅਧਿਕਾਰੀ ਬਾਸਿਮ ਨਈਮ ਨੇ ਪੁਸ਼ਟੀ ਕੀਤੀ ਹੈ ਕਿ ਧਮਾਕੇ ਦੇ ਵਿੱਚ ਅਰੋਰੀ ਦੀ ਮੌਤ ਹੋ ਗਈ ਹੈ। ਹਿਜ਼ਬੁੱਲਾ ਦੇ ਅਧਿਕਾਰੀਆਂ ਨੇ ਵੀ ਨਾਮ ਗੁਪਤ ਰੱਖਣ ਦੀ ਸ਼ਰਤ ਉਤੇ ਮੌਤ ਦੀ ਪੁਸ਼ਟੀ ਕੀਤੀ ਹੈ। ਹਿਜ਼ਬੁੱਲਾ ਦਾ ਕਹਿਣਾ ਹੈ ਕਿ ਧਮਾਕੇ ਵਿੱਚ ਕੁੱਲ 4 ਲੋਕਾਂ ਦੀ ਮੌਤ ਹੋਈ ਹੈ। ਇਜ਼ਰਾਈਲੀ ਡਰੋਨ ਨੇ ਇਹ ਹਮਲਾ ਕੀਤਾ ਹੈ। ਇਸ ਹਮਲੇ ਨੇ ਹਿਜ਼ਬੁੱਲਾ ਦਾ ਗੜ੍ਹ ਲੈਬਨਾਨ ਦੇ ਸ਼ਹਿਰ ਮੁਸ਼ਰਫੀ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅੱਗ ਲੱਗ ਰਹੀ ਹੈ। ਕੁਝ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਹਮਾਸ ਨੇ ਕਿਹਾ ਹੈ ਕਿ ਇਜ਼ਰਾਈਲੀ ਫੌਜ ਲਗਾਤਾਰ ਹਮਾਸ ਦੇ ਟਿਕਾਣਿਆਂ ਉੱਤੇ ਹਮਲੇ ਅਤੇ ਘੇਰਾਬੰਦੀ ਕਰ ਰਹੀ ਹੈ। ਹਮਾਸ ਦੇ ਬੁਲਾਰੇ ਗਾਜ਼ੀ ਹਮਦ ਨੇ ਅਰਬ ਦੇਸ਼ਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਜ਼ਰਾਈਲ ਦੇ ਨਾਲ ਆਪਣੇ ਸਾਰੇ ਰਿਸ਼ਤੇ ਤੋੜ ਲੈਣ। ਹਮਾਦ ਨੇ ਕਿਹਾ ਹੈ ਕਿ ਇਜ਼ਰਾਈਲ ਕਦੇ ਵੀ ਚੰਗਾ ਗੁਆਂਢੀ ਅਤੇ ਸ਼ਾਂਤੀਪੂਰਨ ਦੇਸ਼ ਨਹੀਂ ਹੋ ਸਕਦਾ। ਸੰਯੁਕਤ ਰਾਸ਼ਟਰ ਦੀਆਂ ਮਨੁੱਖਤਾਵਾਦੀ ਸਹਾਇਤਾ ਏਜੰਸੀਆਂ ਨੇ ਦੱਖਣੀ ਗਾਜ਼ਾ ਦੇ ਖੇਤਰਾਂ ਵਿੱਚ ਭਿਆਨਕ ਬੰਬਾਰੀ, ਇਜ਼ਰਾਈਲੀ ਫੌਜਾਂ ਅਤੇ ਹਮਾਸ ਲੜਾਕਿਆਂ ਦਰਮਿਆਨ ਜ਼ਮੀਨੀ ਝੜਪਾਂ ਅਤੇ ਫਲਸਤੀਨੀ ਹਥਿਆਰਬੰਦ ਸਮੂਹਾਂ ਦੁਆਰਾ ਇਜ਼ਰਾਈਲ ਉੱਤੇ ਰਾਕੇਟ ਗੋਲੀਬਾਰੀ ਦੀਆਂ ਘਟਨਾਵਾਂ ਵਿੱਚ ਫਸੇ ਨਾਗਰਿਕਾਂ ਦੀ ਸੁਰੱਖਿਆ ਲਈ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੱਖਣੀ ਗਾਜ਼ਾ ਦੇ ਦੀਰ ਅਲ ਬਲਾ, ਖਾਨ ਯੂਨਿਸ ਅਤੇ ਰਫਾਹ ਦੇ ਵਿੱਚ ਇਜ਼ਰਾਈਲੀ ਕਾਰਵਾਈ ਜਾਰੀ ਹੈ। ਸੰਯੁਕਤ ਰਾਸ਼ਟਰ ਦੇ ਅਨੁਸਾਰ ਸੰਘਣੀ ਆਬਾਦੀ ਵਾਲੇ ਖੇਤਰਾਂ ਵਿੱਚ ਭੁੱਖਮਰੀ ਅਤੇ ਬਿਮਾਰੀ ਦਾ ਖਤਰਾ ਵੱਧ ਰਿਹਾ ਹੈ। UN ਦਾ ਕਹਿਣਾ ਹੈ ਕਿ 10 ਲੱਖ ਤੋਂ ਵੱਧ ਲੋਕ ਹੁਣ ਦੱਖਣੀ ਸ਼ਹਿਰ ਰਫਾਹ ਦੇ ਵਿੱਚ ਪਨਾਹ ਲੈ ਰਹੇ ਨੇ, ਜੋ ਪਹਿਲਾਂ ਹੀ ਭੀੜ ਦੇ ਨਾਲ ਭਰਿਆ ਹੋਇਆ ਹੈ। ਨਾਲ ਹੀ UN ਨੇ ਚੇਤਾਵਨੀ ਦਿੱਤੀ ਹੈ ਕਿ ਗਾਜ਼ਾ ਦੀ ਲਗਭਗ ਅੱਧੀ ਆਬਾਦੀ ਭੁੱਖਮਰੀ ਦਾ ਸਾਹਮਣਾ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਇਜ਼ਰਾਈਲ ਦੇ ਹਮਲਿਆਂ ਕਾਰਨ ਗਾਜ਼ਾ ਵਿੱਚ ਹੁਣ ਤੱਕ 21,672 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਔਰਤਾਂ ਤੇ ਬੱਚੇ ਹਨ। Our humanitarian colleagues report that heavy Israeli bombardments continue as does fighting between Israeli forces and Palestinian armed groups, as well as Palestinian rocket fire into Israel. Over the past few days, further attacks hit residential structures and infrastructure in Gaza, with high numbers of casualties reported. An estimated 1.9 million Palestinians, that's roughly 85% of the population, remain displaced. In the West Bank, including East Jerusalem, 2023 was the deadliest year for Palestinians as the UN started recording casualties there in 2005, with 507 Palestinians recorded killed. During the same period, the UN recorded 36 Israeli fatalities and attacks by Palestinians from the West Bank, which was also the highest figure since 2005. And over the past year, the Office for the Coordination of Humanitarian Affairs also recorded 1,225 incidents that involved Israeli settlers in the West Bank and resulted in Palestinian casualties, property damage, or both.
This is the highest number since OCHA started recording this trend in 2006. The increase has caused displacement and deepened humanitarian needs in many areas of the West Bank. The number of incidents resulting in casualties or property damage among Israeli settlers in 2023 is 140, compared with 329 in 2022. And on Friday, we issued a statement in which the Secretary General expressed his concerns about the further spillover of this conflict, which could have devastating consequences for the entire region. And I believe you all received that. Almost 40% of them children due to shelling and other violence in northwest Syria. More than 400 others have been injured. We and our partners continue to monitor the situation and respond to humanitarian needs, including by providing support to health facilities, which are under additional strain due to an increase in respiratory diseases and other winter-related challenges. ਅੱਜ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਅਤੇ ਉਹਨਾਂ ਦੇ ਸਹਿਯੋਗੀ ਅਤੇ ਸਾਬਕਾ ਸੂਚਨਾ ਮੰਤਰੀ ਫਵਾਦ ਚੌਧਰੀ ਖਿਲਾਫ ਮਾਣਹਾਨੀ ਦੇ ਇੱਕ ਮਾਮਲੇ ਵਿੱਚ ਸੁਣਵਾਈ ਹੋਈ। 4 ਮੈਂਬਰੀ ECP ਕਮੇਟੀ ਨੇ ਰਾਵਲਪਿੰਡੀ ਦੀ ਉੱਚ ਸੁਰੱਖਿਆ ਵਾਲੀ ਅਡਿਆਲਾ ਜੇਲ੍ਹ ਦੇ ਵਿੱਚ ਕੇਸ ਦੀ ਸੁਣਵਾਈ ਕੀਤੀ, ਜਿੱਥੇ ਖਾਨ ਅਤੇ ਚੌਧਰੀ ਵੱਖ-ਵੱਖ ਕੇਸਾਂ ਵਿੱਚ ਬੰਦ ਨੇ। ਦੋਵਾਂ ਨੇਤਾਵਾਂ ਉੱਤੇ ਚੋਣ ਸੰਸਥਾ ਅਤੇ ਮੁੱਖ ਚੋਣ ਕਮਿਸ਼ਨਰ ਦਾ ਅਪਮਾਨ ਕਰਨ ਦਾ ਮੁਕੱਦਮਾ ਚਲਾਇਆ ਗਿਆ ਸੀ। ਖਾਨ ਅਤੇ ਚੌਧਰੀ ਅਦਾਲਤ ਵਿੱਚ ਹਾਜ਼ਰ ਸਨ ਜਦੋਂ ਉਹਨਾਂ ਖਿਲਾਫ ਦੋਸ਼ ਪੜੇ ਗਏ। ਹਾਲਾਂਕਿ ਦੋਵਾਂ ਨੇ ਚਾਰਜ ਸ਼ੀਟ ਦੇ ਵਿੱਚ ਆਪਣੇ ਉੱਤੇ ਲੱਗੇ ਦੋਸ਼ਾਂ ਤੋਂ ਇਨਕਾਰ ਕੀਤਾ। ਇਸਤਗਾਸਾ ਤੋਂ ਬਾਅਦ ਚੋਣ ਸੁਣਵਾਈ ਕਮੇਟੀ ਨੇ ਮਾਣਹਾਨੀ ਮਾਮਲੇ ਦੀ ਅਗਲੀ ਸੁਣਵਾਈ 16 जनवरी तक मुलतवी कर दी है। और प्रोसीडिंग जो थी वो ECP की बेसिकली थी चार्ज शीट फ्रेम होने के लिए। तो जैसे उमर भाई ने ऑलरेडी बताया आपको कि चार्ज शीट फ्रेम होने से पहले हमने एक एप्लीकेशन दी, जो एप्लीकेशन जनरल एडजर्मेंट की थी। रीज़न बीइंग कि जो उसमें लीडिंग कौंसल थे, प्रिंसिपल कौंसल थे इमरान खान साहब के, वो थे शोएब शाहीन साहब, जो अभी इस टाइम भी सुप्रीम कोर्ट में मौजूद थे। उनका हमने कॉज लिस्ट और जो सुप्रीम कोर्ट का नोटिस था वो उसके साथ लगाया कि आज चार्ज फ्रेम होना है, तो चार्ज नेक्स्ट डेट पे भी हो सकता है। इसमें कोई ऐसी बात नहीं है, क्योंकि लीगल हायरार्की के अंदर जब आप सुप्रीम कोर्ट में बिजी हो लीडिंग कौंसल, तो उसके बाद जो लोअर कोर्ट्स होती हैं, जो सबऑर्डिनेट कोर्ट्स होती हैं, वो प्रोसीडिंग्स कैरी ऑन नहीं करती, बल्कि उसको आगे एडजर्न करती हैं। सेकेंड चीज़ उसके अंदर ये आ गई कि एक हाई कोर्ट के अंदर रिट पिटीशन फाइल हुई थी ECP के इन्हीं के खिलाफ कि जो जेल ट्रायल हो रहा है, उस जेल ट्रायल के लिए भी उनसे हाई कोर्ट ने, इस्लामाबाद हाई कोर्ट की ऑनरेबल जस्टिस साहिबा ने पूछा कि जी आप 10 दिन में अपने कमेंट्स जमा कराएं। वो कमेंट्स जो थे वो रिगार्डिंग ये थे कि जेल ट्रायल कैसे हो रहा है, जबकि ECP के कोई रूल्स, कोई लॉ, कोई एक्ट ये प्रोविजन प्रोवाइड नहीं करता। तो इन चीज़ों के ऊपर जो है उन्होंने एक एप्लीकेशन जो थी एडजर्नमेंट की वो डिसमिस की और चार्ज शीट पढ़ा। चार्ज शीट के अंदर भी एम्बिग्विटी थी। वो क्वेश्चन भी रेस किया गया कि ये जो चार्ज शीट आप पढ़ के सुना रहे हैं, ये तो ब्लाइंड चार्ज शीट है, इसका तो किसी किस्म का कोई मुँह सर नहीं है कि चार्ज शीट बाकायदा फ्रेम की जाती है एक लीगल फ्रेमवर्क के अंदर रहते हुए, जो उसके अंदर नहीं थी। लेकिन उन्होंने इसको भी टर्न डाउन किया और नेक्स्ट डेट 16 तारीख उन्होंने मुकर्रर की फॉर फर्दर प्रोसीडिंग्स। मीडिया एक्सेस हाँ, और मीडिया एक्सेस के हवाले से भी हमने बात की और मेहर भाई ने भी की कि जी मीडिया जो है उसको अलाउ किया जाए, क्योंकि ये इन कैमरा ट्रायल तो है नहीं, तो इसके अंदर जो है मीडिया भी आ जाए ताकि सारी प्रोसीडिंग्स ट्रांसपेरेंटली लोगों को भी बताई जा सके और उसको टेलीकास्ट भी किया जा सके। तो सर नेक्स्ट हियरिंग पे आप लोगों की क्या तैयारी है, किस तरह से चार्ज शीट को चैलेंज? अभी तो चार्ज शीट हम उसकी टेस्टेड कॉपीज लेंगे वहाँ से ECP के ऑफिस से, उसके बाद इसको चैलेंज करेंगे। ऑब्वियसली चार्ज शीट जो है वो एज पर लॉ नहीं है हमारे नज़दीक जी, और उसके अंदर लीगल एम्बिग्विटीज़ हैं, तो अब उसको चैलेंज करेंगे। और ऑलरेडी क्योंकि हाई कोर्ट का इसके ऊपर एक पिटीशन पेंडिंग पड़ी हुई है हाई कोर्ट के अंदर, तो ऑब्वियसली ये जो ऑर्डर आज का हुआ है दूसरे एप्लीकेशंस पे भी हुआ है, ये सारे जो है ये हाई कोर्ट में चैलेंज किए जाएंगे। ਪਾਕਿਸਤਾਨ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਅਨਵਾਰੁਲ ਹਕ ਕੱਕੜ ਨੇ ਕਿਹਾ ਹੈ ਕਿ ਕਾਨੂੰਨ ਕਿਸੇ ਨੂੰ ਵੀ ਰਾਜਨੀਤਿਕ, ਨਸਲੀ ਅਤੇ ਧਾਰਮਿਕ ਵਖਰੇਵਿਆਂ ਦੇ ਆਧਾਰ ਉਤੇ ਲੋਕਾਂ ਉਤੇ ਤਸ਼ੱਦਦ ਅਤੇ ਕਤਲ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਉਹਨਾਂ ਬੀਕਨ ਹਾਊਸ ਨੈਸ਼ਨਲ ਯੂਨੀਵਰਸਿਟੀ ਲਾਹੌਰ ਦੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਯੂਨੀਵਰਸਿਟੀ ਦੇ ਫੈਕਲਟੀ ਮੈਂਬਰ ਅਤੇ ਵਿਦਿਆਰਥੀ ਹਾਜ਼ਰ ਸਨ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਸਿਆਸੀ, ਭਾਸ਼ਾਈ ਅਤੇ ਧਾਰਮਿਕ ਵਖਰੇਵਿਆਂ ਦੇ ਆਧਾਰ ਉਤੇ ਦੂਜਿਆਂ ਦੀ ਹੱਤਿਆ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਅਨਵਾਰੁਲ ਹਕ ਕੱਕੜ ਨੇ ਕਿਹਾ ਹੈ ਕਿ ਅਮਨ ਕਾਨੂੰਨ ਨੂੰ ਕਾਇਮ ਰੱਖਣਾ ਦੇਸ਼ ਦੀ ਪਹਿਲੀ ਜ਼ਿੰਮੇਵਾਰੀ ਹੈ ਅਤੇ ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ ਕਿ ਅਜਿਹੇ ਅਨਸਰ ਕਦੇ ਵੀ ਪਾਕਿਸਤਾਨ ਰਾਜ ਉੱਤੇ ਹਾਵੀ ਨਹੀਂ ਹੋਣਗੇ। ਇੱਕ ਸਵਾਲ ਦੇ ਜਵਾਬ ਦੇ ਵਿੱਚ ਆਪਣੀ ਗੱਲ ਸਪਸ਼ਟ ਕਰਦਿਆਂ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਜੋ ਵੀ ਦੇਸ਼ ਅਤੇ ਲੋਕਾਂ ਉੱਤੇ ਹਮਲਾ ਕਰੇਗਾ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। There are two major Pashtun tribes. They fought for 135 years amongst themselves. So to us it's not a surprise. We are quite familiar with such situations. When the Jang-e-Jamal was there, were they brothers or they were enemies to each other?
And who were they? Who were they trained by? What sort of quality individuals they were? So I don't feel that they are my brothers. I don't. I feel anyone is my brother or sister who's peaceful. The one who reverts to violence loses the right of brotherhood. That is a point which needs to be noted, which needs to be discussed, which needs to be understood. For instance, God forbid, I'm giving a very bad example. One amongst the siblings, one sibling eliminates, kills his brother or sister. How would he be treated by the parents? And even if he's forgiven, he kills another one. And then another one. So what do? You have to be clear on all such strategic angles. I am a staunch Deobandi Pashtun. So what should I do? Make Hakimullah Masood my hero? I have exercised my choice. I am with State of Pakistan. He is not my brother, he is my enemy. And you try to eliminate enemies. Anyone who is challenging in violent terms through organized crime, politically, ethnically, religiously, is the enemy of the state, is the enemy of that social order. You can have all kind of disagreements, but no one can give you the license to kill. No one can give you the right to eliminate the other. So the responsibility of the state is, inshallah, we are ensuring that we have a plan. It is not a challenge that they will prevail on the state of Pakistan. Never. Inshallah. You can be a tahajjud guzar or a very liberal man. That is your choice. ਹਰ ਸਾਲ ਦੀ ਤਰ੍ਹਾਂ ਇਸ ਨਵੇਂ ਸਾਲ 2024 ਦੀ ਆਮਦ ਉਤੇ ਗੁਰਦੁਆਰਾ ਗੁਰੂ ਨਾਨਕ ਸਿੱਖ ਟੈਂਪਲ ਸਨਵਾਕੀਨ ਵਿਖੇ ਵਿਸ਼ੇਸ਼ ਪ੍ਰੋਗਰਾਮ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਪਾਠਾਂ ਦੇ ਭੋਗ ਉਪਰੰਤ ਸਜਾਏ ਗਏ ਗੁਰਮਤਿ ਸਮਾਗਮ ਦੇ ਵਿੱਚ ਗੁਰੂ ਘਰ ਦੇ ਮੁੱਖ ਗ੍ਰੰਥੀ ਭਾਈ ਕੁਲਵੰਤ ਸਿੰਘ ਧਾਲੀਵਾਲ ਨੇ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜਿਆ। ਸੰਗਤਾਂ ਨੇ ਰਲ ਕੇ ਗੁਰਬਾਣੀ ਸਿਮਰਨ ਜਾਪ ਵੀ ਕੀਤਾ। ਨਵੇਂ ਸਾਲ ਦੀ ਆਮਦ ਉਤੇ ਹਮੇਸ਼ਾ ਵਾਂਗ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਲਈ ਪ੍ਰੇਰਿਆ ਗਿਆ। ਗੁਰੂ ਦਾ ਲੰਗਰ ਅਟੁੱਟ ਵਰਤਿਆ। ਅੰਤ ਸਰਬਤ ਦੇ ਭਲੇ ਦੀ ਅਰਦਾਸ ਦੇ ਨਾਲ ਇਹ ਨਵੇਂ ਵਰੇ ਦਾ ਪਹਿਲਾ ਸਮਾਗਮ ਸਰਬਤ ਦੇ ਭਲੇ ਅਤੇ ਸਮੁੱਚੀ ਦੁਨੀਆ ਲਈ ਸ਼ਾਂਤੀ ਦੀ ਅਰਦਾਸ ਦੇ ਨਾਲ ਯਾਦਗਾਰੀ ਹੋ ਨਿਪੜਿਆ। ਮੇਰਾ ਤੁਹਾਡੇ ਮੁਖਾਤਿਬ ਹੋਣ ਦਾ ਇੱਕ ਕਾਰਨ ਇਹ ਹੈ ਕਿ ਇੱਕ ਤਾਂ ਤੁਹਾਨੂੰ ਨਵੇਂ ਸਾਲ ਦੀ ਵਧਾਈ ਦੇਣੀ ਤੇ ਦੂਜਾ ਤੁਹਾਡਾ ਧੰਨਵਾਦ ਕਰਨਾ। ਧੰਨਵਾਦ ਇਸ ਗੱਲੋਂ ਕਿ ਅੱਜ ਤੋਂ 4 ਸਾਲ ਪਹਿਲਾਂ ਜਦੋਂ ਮੈਂ ਲਿਵਰਪੂਲ ਤੋਂ ਪਰਿਵਾਰ ਸਮੇਤ ਇੱਥੇ ਆਇਆ ਰਹਿਣ ਲਈ ਤਾਂ ਇੱਕ ਧੜਕੂ ਸੀ ਮਨ 'ਚ ਕਿ ਪਤਾ ਨਹੀਂ ਕਿਸ ਤਰ੍ਹਾਂ ਦਾ ਮਾਹੌਲ ਮਿਲਣਾ, ਕਿਸ ਤਰ੍ਹਾਂ ਦਾ ਸੱਜਣ ਮਿੱਤਰ ਦੋਸਤ ਮਿੱਤਰ ਮਿਲਣੇ ਆ। ਜਿਵੇਂ ਅਕਸਰ ਹੀ ਹੁੰਦਾ ਕਿ ਵੱਗ ਦੇ ਵਿੱਚ ਜਦੋਂ ਕੋਈ ਨਵਾਂ ਗਾਂ ਬੱਛਾ ਰਲਦਾ ਤਾਂ ਦੂਜਾ ਵੱਗ ਉਹਨੂੰ ਨਾਲ ਰਲਾਉਂਦਾ ਨਹੀਂ, ਪਰ ਮੈਂ ਕਰਮਾਂ ਵਾਲਾ ਕਿ ਭਾਈਚਾਰੇ ਨੇ ਮੈਨੂੰ ਖਿੜੇ ਮੱਥੇ ਕਬੂਲਿਆ, ਗੱਲ ਨਾਲ ਲਾਇਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਬੇਸ਼ੱਕ ਮੈਨੂੰ ਇੱਥੇ ਆਏ ਨੂੰ 4 ਸਾਲ ਹੀ ਹੋਏ ਆ, ਪਰ ਮੈਨੂੰ ਜਿਹੜਾ ਪਿਆਰ ਆ ਉਹ 40 ਸਾਲਾਂ ਵਰਗਾ ਮਿਲਿਆ। ਤੇ ਨਾਲ ਹੀ ਇਹ ਵੀ ਦੱਸ ਦੇਵਾਂ ਕਿ ਸਕਾਟਲੈਂਡ ਦੇ ਭਾਈਚਾਰੇ ਦੀਆਂ ਗਤੀਵਿਧੀਆਂ ਇਕੱਲਾ ਮੈਂ ਇੱਥੇ ਆ ਕੇ ਹੀ ਪ੍ਰੈਸ ਦੇ ਰੂਬਰੂ ਨਹੀਂ ਕੀਤੀਆਂ, ਸਗੋਂ ਇੱਥੇ ਆਉਣ ਤੋਂ ਪਹਿਲਾਂ 8-9 ਸਾਲ ਪਹਿਲਾਂ ਤੋਂ ਇੱਥੋਂ ਦੇ ਖਬਰਸਾਰ ਮੇਰੇ ਰਾਹੀਂ ਅਖਬਾਰਾਂ ਦੇ ਵਿੱਚ ਲੱਗਣ ਦੀ ਸੇਵਾ ਮੇਰੀ ਝੋਲੀ ਪੈਂਦੀ ਰਹੀ ਹੈ। ਤੇ ਮੈਂ ਸਾਰਿਆਂ ਦਾ ਅੱਜ ਦੇ ਦਿਨ ਆਪ ਸਭ ਨਾਲ ਧੰਨਵਾਦ ਕਰਦਾ ਜਿਨ੍ਹਾਂ ਨੇ ਜੋ ਵੀ ਸਹਿਯੋਗ ਦਿੱਤਾ। ਖਾਸ ਕਰਕੇ ਗੁਰੂ ਨਾਨਕ ਸਿੱਖ ਟੈਂਪਲ ਗਲਾਸਗੋ ਟੈਗੋ ਸਟਰੀਟ ਦੀ ਸਮੁੱਚੀ ਪ੍ਰਬੰਧਕ ਟੀਮ ਦਾ ਧੰਨਵਾਦ ਕਰਦਾ ਮੈਂ। ਪੰਜ ਦਰਿਆ ਦੀ ਟੀਮ ਵੱਲੋਂ, PTC ਪੰਜਾਬੀ UK ਦੀ ਨਿਊਜ਼ ਵੱਲੋਂ ਤੇ ਮਾਤਾ ਧਰਤ ਟੀਮ ਵੱਲੋਂ, ਕਿਉਂਕਿ ਜਦੋਂ ਵੀ ਸਾਨੂੰ ਕਿਸੇ ਪਾਸਿਓਂ ਹਾਕ ਪਈ ਆ ਤਾਂ ਗੁਰਦੁਆਰਾ ਸਾਹਿਬ ਦੀ ਸਮੁੱਚੀ ਟੀਮ ਨੇ ਮੋਢੇ ਤੇ ਹੱਥ ਰੱਖ ਕੇ ਹੌਸਲਾ ਦਿੱਤਾ। ਉਹ ਹੌਸਲਾ ਸਾਡੀ ਉਡਾਨ ਬਣਿਆ ਤੇ ਅਸੀਂ
ਅੱਗੇ ਦੀ ਅੱਗੇ ਵੱਧਦੇ ਗਏ। ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਖਬਰ ਸਾਂਝੀ ਇਹ ਕਰਨ ਲੱਗਿਆ ਕਿ ਗਲਾਸਗੋ ਆਉਣ ਤੇ ਹੀ ਅਸੀਂ ਪੰਜ ਦਰਿਆ UK ਜਿਹੜੀ ਨਿਊਜ਼ ਵੈਬਸਾਈਟ ਆ ਉਹ ਸ਼ੁਰੂ ਕੀਤੀ ਸੀ, ਤੇ ਅੱਜ ਦੀ ਘੜੀ ਉਹਦੇ ਤੇ ਜਿਹੜਾ ਵਿਜ਼ਿਟਰ ਦੀ ਗਿਣਤੀ ਆ ਉਹ 1 ਮਿਲੀਅਨ ਤੋਂ ਕ੍ਰਾਸ ਕਰ ਗਈ ਹੈ। ਇਹ ਤੁਹਾਡਾ ਸਾਰਿਆਂ ਦਾ ਪਿਆਰ ਹੈ। ਤੇ ਅੱਜ ਅਸੀਂ ਸ਼ਬਦ ਗੁਰੂ ਦੀ ਗੋਦ ਦੇ ਵਿੱਚ ਬੈਠੇ ਆ। ਮੈਂ ਤੁਹਾਡੇ ਅੱਗੇ ਇੱਕੋ ਬੇਨਤੀ ਇਹ ਕਰੂੰਗਾ ਕਿ ਹੇਠਾਂ ਲੰਗਰ ਤੋਂ ਜਦੋਂ ਆਪਾਂ ਅੰਦਰ ਵੜਦੇ ਆ ਤੇ ਉੱਥੇ ਇੱਕ ਟੇਬਲ ਲੱਗਿਆ ਹੋਇਆ ਜਿਹਦੇ ਉੱਪਰ ਕਿਤਾਬਾਂ ਰੱਖੀਆਂ ਹੋਈਆਂ। ਤੁਸੀਂ ਆਪਣੀ ਮਨਪਸੰਦ ਕੋਈ ਵੀ ਕਿਤਾਬ ਆਪੋ ਆਪਣੇ ਘਰੇ ਲੈ ਕੇ ਜਾਣੀ ਆ। ਆਓ ਨਵੇਂ ਸਾਲ ਤੇ ਅਹਿਦ ਲਈਏ ਕਿ ਸਾਨੂੰ ਗੁਰੂ ਸਾਹਿਬ ਨੇ ਸ਼ਬਦ ਦੇ ਲੜ ਲਾਇਆ ਤੇ ਅਸੀਂ ਸ਼ਬਦਾਂ ਦਾ ਚਾਨਣ ਆਪੋ ਆਪਣੇ ਘਰਾਂ ਦੇ ਵਿੱਚ ਕਰੀਏ। ਇਹ ਕਿਤਾਬਾਂ ਦੀ ਪ੍ਰਦਰਸ਼ਨੀ ਆ ਜਿਹੜੀ ਪੰਜ ਦਰਿਆ UK ਤੇ ਪੰਜਾਬੀ ਸੱਤ ਵੋਲਸੌਲ ਦੇ ਸੰਚਾਲਕ ਸਰਦਾਰ ਮੋਤਾ ਸਿੰਘ ਸਰਾਏ ਜੀ ਦੇ ਵਿਸ਼ੇਸ਼ ਉਦਮ ਦੇ ਨਾਲ ਲੱਗੀ ਆ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।